ਪੰਜਾਬ ਦੇ ਕਬੀਰਪੰਥੀ ਕਬੀਰ ਜਯੰਤੀ ਦੀ ਛੁੱਟੀ ਬਹਾਲ ਕਰਵਾਉਣ ਲਈ ਪੰਜਾਬ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਲੜਨ ਲਈ ਸਾਰੇ ਪੰਜਾਬ ਦੀ ਕਬੀਰਪੰਥੀ ਜਥੇਬੰਦੀਆਂ ਨੇ ਗੁਰਦਾਸਪੁਰ ਦੇ ਕਸਬਾ ਕਾਨੂੰਵਾਨ ਵਿੱਚ ਇੱਕ ਸਮਾਗਮ ਕਰ ਪੰਜਾਬ ਲੈਵਲ ਤੇ 51 ਮੈਂਬਰੀ ਕਮੇਟੀ ਦਾ ਗਠਨ ਕੀਤਾ। ਉਹਨਾਂ ਨੇ ਪੂਰੇ ਪੰਜਾਬ ਵਿੱਚ ਸਰਕਾਰ ਦੇ ਖਿਲਾਫ ਸੰਘਰਸ਼ ਕਰਨ ਅਤੇ ਕਬੀਰ ਜਯੰਤੀ ਦੀ ਛੁੱਟੀ ਨੂੰ ਛੇਤੀ ਬਹਾਲ ਕਰਵਾਉਣ ਲਈ ਰਣਨੀਤੀ ਬਣਾਈ। ਜਿਨ੍ਹਾਂ ਦੀ ਪ੍ਰਗਟ ਦਿਵਸ ਦੀ ਛੁੱਟੀ ਜੋ ਹੈ ਕਾਫੀ ਦੇਰ ਤੋਂ ਚੱਲੀ ਆ ਰਹੀ ਹੈ ਤੇ ਜੋ ਕਿ ਕੈਪਟਨ ਸਰਕਾਰ ਨੇ ਐਕੀ ਉਹ ਜੋ ਕੈਲੰਡਰ ਛਪਿਆ ਨਵੇਂ ਸਾਲ ਦਾ ਉਹਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਦੀ ਜਿਹੜੀ ਗਸ਼ਟਰ ਛੁੱਟੀ ਸੀ ਉਹ ਰਾਖਵੀਂ ਕਰ ਦਿੱਤੀ ਹੈ। ਸਾਡੇ ਕਬੀਰ ਪੰਥ ਵੱਲੋਂ ਇਹ ਬਹੁਤ ਭਾਰੀ ਰੋਸ ਹੈ, ਉਸ ਰੋਸ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਬੰਦੀ ਛੋੜ ਕਬੀਰ ਗੁਰੂ ਆਸ਼ਰਮ ਵਿਖੇ ਬੰਦੀ ਛੋੜ ਕਬੀਰ ਗੁਰੂ ਆਸ਼ਰਮ ਵਿਖੇ ਚਾਰਾਂ ਜ਼ਿਲ੍ਹਿਆਂ ਦੀ ਮੀਟਿੰਗ ਬੁਲਾਈ ਗਈ ਜਿਸ ਵਿੱਚ ਗੁਰਦਾਸਪੁਰ ਜ਼ਿਲ੍ਹਾ ਔਰ ਜਲੰਧਰ, ਅੰਮ੍ਰਿਤਸਰ, ਪਠਾਨਕੋਟ ਜ਼ਿਲ੍ਹਾ ਸਾਰੀ ਸੰਗਤ ਹਾਜ਼ਰ ਹੋਈ ਹੈ। ਅੱਜ ਅਸੀਂ ਡਿਸਟ੍ਰਿਕਟ ਗੁਰਦਾਸਪੁਰ ਕਾਹਨੂੰਵਾਨ ਵਿਖੇ ਬਾਬਾ ਗੁਰਿੰਦਰ ਸਿੰਘ ਦੀ ਰਹਿਨਮਾਈ ਹੇਠ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਕਾਂਗਰਸ ਸਰਕਾਰ ਨੇ, ਕੈਪਟਨ ਸਰਕਾਰ ਨੇ ਜਿਹੜੀ ਸਾਡੀ ਛੁੱਟੀ ਕੱਟੀ ਆ, ਅੱਜ ਉਹ ਛੁੱਟੀ ਦੇ ਮਸਲੇ ਵਿੱਚ ਇਕੱਠੇ ਹੋਏ ਕਿ ਇਹ ਛੁੱਟੀ ਅਸੀਂ ਬਹਾਲ ਕਰਾਈਏ, ਬਹਾਲ ਕਰਾ ਕੇ ਰਵਾਂਗੇ। ਜਿੰਨਾ ਚਿਰ ਅਸੀਂ ਛੁੱਟੀ ਬਹਾਲ ਨਹੀਂ ਕਰਦੇ ਉਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। For all updated news, please subscribe Ava News and ring the bell.